सारे सुनने वाले दोस्तों बजुर्गों साहबाना सादक भट्टी चैनल की तरफों सादक भट्टी सलाम अर्ज करता है। मेरे दोस्तों बजुर्गों ते मित्रों सादक भट्टी चैनल नू लाइक करिया जे ते शेयर करिया जे ते टल्ली जरूर दबाया जे। जनाब का शुक्रिया ते मेहरबानी। मैं जनाब की खिदमत विच दास्तान मिर्जे साहबां दी पेश कर रहा। मैं उतों पेश कर रहा जितों साहबा सियाल पैदा होंदी है ते शायर इत्थे की लिखदा है ते सादक भट्टी गा के सुनांदा है ते लाला जी रिकॉर्ड करते ने। रामियों तरफ पहाड़ दी खीवा शहर कमाल ओ पासे चंग दे लगियां ओ काले बागां दे नाल ओ शहर की वे बिच वसदी ओ सारी कौम सियाल ओ बहुत जंगीरा लम्मिया ओ लोकी बड़े ने खुशहाल ओ ते खान की वासरदार सी ओ कोई ना चलदा चाल ओ दे नां ते शहर बासी कीता कुदरत मालो माल ओनू कदर कदीर दा नी सी हरगिज़ ख्वाब ख्याल सहबा जम्मी सी कर उस दे ओ सूरत चन्न मिसाल रब ने हूर बहिश्तों कट के ओ कीती दुनिया रवाल हजरत यूसुफ वांगू चमकदा वारी जावा चमकदा सोना हुस्न जमाल ओ रावियों तोड़ चुना तक ओ सारे सन विचकार ओ बसे कौम सियाल दी मल के बैठे सांदल बार ओ विच सियाल दे वसदा ओ खीवा खान सरदार ओ सहबा लड़की उसदी ओ सोने नक्श नगार ओ सिवत करे की उसदी ओ बंदा औगनहार मिर्गा वांगू अखियां ओ अखियां नक जिवें तलवार। आ शायर साहबा सियाल दी तारीफ करदा है ते सादक भट्टी पेश करदा है। वो किस तरह करदा है ओ कट्ठे बैठे पहला ओ दूजे साल पछाण ओ तीजे चौथे साल नू सहबा दी हो गई तेज ज़बान ओ पंजवें छेवें साल नू ओ लग पी हरफ ठान ओ सतवें अठवें साल नू लग पी नाल सहेलियां जान ओ नावें दसवें यारवें ओ 12वें होगी जवान ओ 13वें साल नू पढ़ लिया ओ पढ़ लिया सहबा पाक कुरान ओ 14वीं साली फड़ लिया ओ इश्क कुराने आन किवें आशिक ते मशूक दा ओ मेल कराया यारो सोनी सूरत साहबा दी
ਚਸ਼ਮਾ ਬਦਰ ਮਨੀਰ ਉਹ ਰਿਸਕ ਰਹਿੰਦੀ ਉਸ ਦੀ ਸੋਹਣੀ ਸੱਸੀ ਲੈਲਾ ਹੀਰ। ਆ ਮਿਰਜ਼ਾ ਜੱਟ ਰਾਹ ਰਾਮੂ ਦਾ ਪੋਤਰਾ ਸੀ ਤੇ ਜੱਟ ਵੰਜਲ ਦਾ ਪੁੱਤਰ ਸੀ ਤੇ ਸ਼ਾਇਰ ਇੱਥੇ ਲਿਖਦਾ ਹੈ ਤੇ ਸਾਧਕ ਪੱਟੀ ਪੇਸ਼ ਕਰਦਾ ਹੈ। ਤੋ ਕੀ ਲਿਖਦਾ ਉਹ ਰਾਹ ਰਾਮੂ ਦਾ ਪੋਤਰਾ, ਰਾਹ ਰਾਮੂ ਦਾ ਪੋਤਰਾ ਉਹ ਵੰਜਲ ਦਾ ਫਰਜ਼ੰਦ ਉਹ ਸਾਰੇ ਦਾਨਾਬਾਦ ਵਿੱਚ ਉਹ ਇੱਕੋ ਦੌਲਤਮੰਦ ਉਹਨੂੰ ਵਸਣਾ ਖੇਡਣਾ ਖਾਣ ਨੂੰ ਉਹ ਕੋਈ ਨਾ ਕਰਦਾ ਬੰਦ। ਉਹ ਤੀਰਨਦਾਜ਼ੀ ਸਿੱਖ ਕੇ ਉਹ ਬਹੁਤ ਹੋਇਆ ਖੁਰਸੰਦ। ਉਹ ਮਿਰਜ਼ਾ ਨੌਜਵਾਨ ਹੋ ਗਿਆ ਟੱਪਦਾ ਨਾ ਅਤੇ ਉੱਚੀ ਕੰਧ। ਉਹ ਕੁਦਰਤ ਵੇਖ ਖੁਦਾ ਦੀ ਉਹ ਕੀ ਬਣੇ ਸਰਬੰਦ। ਉਹ ਵੇਖ ਕੰਮ ਖੁਦਾ ਦੇ ਉਹ ਪਾਣਾ ਜੋ ਤਕਦੀਰ ਦਾ। ਮਿਰਜ਼ਾ ਪੁੱਤ ਲਾਡਲਾ ਪੱਟੀਆ ਉਹ ਪੱਟੀਆ ਕੰਨੀ ਖਾਨ ਮੀਰ ਦਾ। ਮਾਰੇ ਉੱਡਦੇ ਜਾਨਵਰ ਸਾਦਕ ਹੋ ਗਿਆ ਤੀਰ ਦਾ। ਆ ਮਿਰਜ਼ਾ ਜੱਟ ਨੌਸ਼ੋ ਪਾਕ ਕੋਲ ਚਲਾ ਜਾਂਦਾ ਹੈ ਤੇ ਨੌਸ਼ੋ ਪਾਕ ਮਿਰਜ਼ੇ ਜੱਟ ਨੂੰ ਕੀ ਆਂਦੇ ਨੇ ਤੇ ਸ਼ਾਇਰ ਇੱਥੇ ਕੀ ਲਿਖਦਾ ਹੈ ਤੇ ਸਾਧਕ ਪੱਟੀ ਪੇਸ਼ ਕਰਦਾ। ਉਹ ਨੌਸ਼ੋ ਆਖਿਆ ਮਿਰਜ਼ਿਆ ਆ ਗਿਓ ਮੁਰਸ਼ਦ ਫੜਨ ਨੂੰ। ਉਹ ਸ਼ਹਿਰ ਖੀਵੇ ਵਿੱਚ ਚਲਾ ਜਾ ਉਹ ਅਰਫ ਇਸ਼ਕ ਦਾ ਪੜਨ ਨੂੰ। ਆਸ਼ਕ ਬਣੇਗਾ ਸੂਰਮਾ ਉਹ ਬਣੇਗਾ ਫਿਰ ਲੜਨ ਨੂੰ। ਉਹ ਤਾਲਬੂ ਮੇਰਾ ਹੋ ਗਿਓ ਬੱਕੀ ਲੈ ਜਾ ਚੜਨ ਨੂੰ। ਹਾਦੀ ਨੌਸ਼ੋ ਪੀਰ ਨੇ ਹੁਕਮ ਦਿੱਤਾ ਫਰਮਾ ਉਹ ਤਾਲਬ ਕਰਕੇ ਆਪਣਾ ਉਹ ਦਿੱਤੀ ਥਾਪੀ ਲਾ। ਝੂਠ ਨਾ ਮਾਰੀ ਮਿਰਜ਼ਿਆ ਕਰੀ ਨਮਾਜ਼ ਦਾ। ਈਓ ਬੱਕੀ ਮਿਰਜ਼ਿਆ ਉਹ ਤੈਨੂੰ ਬਖਸ਼ੀ ਖੁਦਾ। ਇਹਨੂੰ ਛੱਡੀ ਨਾ ਲਾਵੀਂ ਫੁੱਲ ਦੀ ਇਹ ਤਾਂ ਉੱਡਦੀ ਵਿੱਚ ਹਵਾ। ਇਹ ਕੋਆਂ ਦੀਆਂ ਮੰਜ਼ਲਾਂ ਪਲ ਵਿੱਚ ਕਰਦੀ ਦਾ। ਇਹ ਕੰਧਾਂ ਕੋਠੇ ਝਾੜੀਆਂ ਉਹ ਦੇਵੇਗੀ ਪਾਰ ਟਪਾ। ਇਹ ਤੇ ਨਾਲ ਇਸ਼ਾਰੇ ਚੱਲਦੀ ਉਹ ਵੱਡੀ ਨਹੀਂ ਲੈਂਦੀ ਲਾ। ਇਹਦੀ ਨਸਲ ਜਹਾਨੋਂ ਵੱਖਰੀ ਦੋ ਭੈਣ ਤੇ ਇੱਕ ਭਰਾ। ਉਹ ਦੁਲਦੁਲ ਹਜ਼ਰਤ ਅਲੀ ਨੂੰ ਜਿਸ ਖੈਬਰ ਲਿਆ ਗਰਾ। ਉਹ ਕੱਕੀ ਸਰਵਰ ਪੀਰ ਨੂੰ ਬੱਕੀ ਤੈਨੂੰ ਹੋਈਏ ਤਾਂ ਹੁਣ ਤੂੰ ਲੈ ਜਾ ਮਿਰਜ਼ਿਆ ਮੈਂ ਤੈਨੂੰ ਬਖਸ਼ੀ ਚਾ। ਜਿਹੜੇ ਪਾਸੇ ਚੜੇਗਾ ਜੰਗ ਨੂੰ
ਬੁਖਾਰ ਨਾ ਆਵੇ ਖਾ ਉਹ ਗੱਲਾਂ ਰਹਿਣ ਜਹਾਨ ਤੇ ਉਹ ਸਿਰ ਜਾਏ ਤੇ ਜਾ ਉਹ ਤੋਹਫਾ ਲੈ ਕੇ ਪੀਰ ਤੋਂ ਮਿਰਜ਼ਾ ਘਰ ਨੂੰ ਸੀ ਗਿਆ ਉਹ ਇਸ਼ਕੂਰਾਂ ਨੇ ਉਧਰੋਂ ਦਿੱਤੀ ਚੋਟ ਲਗਾ ਆ ਮਿਰਜ਼ਾ ਜੱਟ ਜਵਾਨ ਹੋ ਜਾਂਦਾ ਹੈ ਤੋ ਸ਼ਿਕਾਰ ਖੇਡਦਾ ਹੈ ਤੇ ਸਾਦਕ ਪੱਟੀ ਪੇਸ਼ ਕਰਦਾ ਹੈ ਸ਼ਾਇਰ ਇੱਥੇ ਕੀ ਲਿਖਦਾ ਹੈ ਉਹ ਮਿਰਜ਼ਾ ਸੀ ਜਵਾਨ ਸੀ ਮਿਰਜ਼ਾ ਸੀ ਜਵਾਨ ਸੀ ਉਹ ਕਰਲਾਂ ਵਿੱਚ ਸਰਦਾਰ ਉਹ ਤੀਰ ਚਲਾਣਾ ਸਿੱਖ ਕੇ ਉਹ ਖੇਡੇ ਰੋਜ਼ ਸ਼ਿਕਾਰ ਖਾਲੀ ਇੱਕ ਨਹੀਂ ਜਾਂਦਾ ਉਹ ਜਦੋਂ ਚਲਾਵੇ ਵਾਰ ਉਹ ਬੰਜਲ ਆਖੇ ਮਿਰਜ਼ਿਆ ਉਹ ਸੁਣ ਤੂੰ ਬਰਖੁਰਦਾਰ ਉਹ ਸਰਜਾ ਗਰਜਾ ਸਰਦੂਲ ਤੋਂ ਉਹ ਜਾਪੇ ਤੂੰ ਹੁਸ਼ਿਆਰ ਉਹ ਵੱਡੀ ਦੌਲਤ ਇਲਮ ਨੂੰ ਉਹ ਕਹਿੰਦੇ ਦੁਨੀਆਦਾਰ ਆ ਜੱਟ ਬੰਜਲ ਮਿਰਜ਼ੇ ਜੱਟ ਨੂੰ ਕਹਿਣ ਲੱਗਾ ਮਿਰਜ਼ਾ ਉਹ ਤੂੰ ਇੰਜ ਕਰ ਆਪਣੇ ਨਾਨਕਿਆਂ ਦੇ ਤੁਰ ਜਾ ਉੱਥੇ ਇੱਕ ਬੜਾ ਵੱਡਾ ਆਲਮ ਏ ਤੈਨੂੰ ਕੁਰਾਨ ਸ਼ਰੀਫ ਪੜਾਵੇਗਾ ਤੇ ਤੂੰ ਪੁੱਤਰ ਤਿਆਰੀ ਕਰ ਤੇ ਤੈਨੂੰ ਉੱਥੇ ਮੈਂ ਛੱਡ ਆਉਣਾ ਤੇ ਸ਼ਾਇਰ ਕੀ ਲਿਖਦਾ ਤੇ ਸਾਦਕ ਪੱਟੀ ਪੇਸ਼ ਕਰਦਾ ਉਹ ਕਿਵੇਂ ਦਰਸ ਪੜਾਉਂਦਾ ਉਹ ਆਲਮ ਨੇ ਕੋਕਾਰ ਉੱਥੇ ਤੇਰੇ ਨਾਨਕੇ ਉਹ ਨਹੀਂ ਕੋਈ ਨਿੰਦ ਵਿਚਾਰ ਉਹ ਬੰਜਲ ਆਖੇ ਮਿਰਜ਼ਿਆ ਉਹ ਸੁਣ ਤੂੰ ਮੇਰੀ ਗੱਲ ਕਿਵੇਂ ਆਵਾਂ ਛੱਡ ਕੇ ਉਹ ਨਾਲ ਤੂੰ ਮੇਰੇ ਚੱਲ ਉਹਨੂੰ ਤੂੰ ਤੀਰ ਕਮਾਂਦਾ ਉਹ ਲਿਆਈ ਸਿੱਖ ਵੱਲ ਉਹ ਦਰਸ ਪੜੀ ਖਾਖੀਵਿਓ ਉਹ ਕਰੀ ਤੂੰ ਮਸਲਾ ਹੱਲ ਉਹ ਦਾਨਾਬਾਦ ਨੂੰ ਛੱਡ ਕੇ ਤੂੰ ਘਰ ਮਾਸੀ ਦਾ ਮੱਲ ਹੁਣ ਤੂੰ ਦੀਨ ਸਲਾਮ ਦਾ ਜਾ ਕੇ ਸਿੱਖ ਲੈ ਵੱਲ ਮੇਰੇ ਦੋਸਤੋ ਬਜ਼ੁਰਗੋ ਸੱਜਣੋ ਤੇ ਮਿੱਤਰੋ ਮਿਰਜ਼ੇ ਜੱਟ ਦੀ ਦਾਸਤਾਂ ਪੇਸ਼ ਕੀਤੀ ਗਈ ਹੈ ਆਏ ਸੋ ਅੱਗੇ ਕੀ ਹੁੰਦਾ ਹੈ ਇਹ ਅਸੀਂ ਤੁਹਾਨੂੰ ਅਗਲੇ ਹਿੱਸੇ ਵਿੱਚ ਦੱਸਾਂਗੇ ਇਸੇ ਨਾਲ ਹੀ ਸਾਦਕ ਪੱਟੀ ਚੈਨਲ ਦੀ ਤਰਫੋਂ ਸਾਦਕ ਪੱਟੀ ਤੇ ਲਾਲਾ ਜੀ ਨੂੰ ਇਜਾਜ਼ਤ ਦਿਓ ਰੱਬ ਰਾਖਾ